लाइट ऑफ और रोगे घर के सारे काम। बस यार जिंदगी दे विच ना कोई मसला बड़े ही रहिंदा वा। अज मैं जरा जल्दी उठ के मैं चलो उठ के काम खत्म कर दी हाँ ते लाइट ऑफ। बादाम मैं सुबह पेने रात पेने भुल गई सी, लेकिन हले नाश्ते च टाइम हैगा वा ते मैं चलो पे के रख देनी हूँ। 6 बादाम, 1.25 लीटर पानी पीने तो बाद तकरीबन आधा घंटा और या पौना घंटा बाद वही मेरा नाश्ता डेली दा, अंडा और स्लाइस। लेकिन आज मैं ना ले लिया जी 6 बादाम पे के रख दिते सी सुबह और नाल 4 पिस्ते। मेडिसिन जड़ी मैं अपनी लैनी सी वह मैं ले ली है निहार, तो हूँ मैं अपना नाश्ता कर दी हाँ। अस्सलामुअलैकुम, की हाल चाल है जी मेरी यूट्यूब फैमिली का। मैं उम्मीद करती हूँ कि तुम सारे बिल्कुल ठीक ठाक होंगे, अपने अपने घर बिल्कुल खुशपाश होंगे। तो नाश्ता मैं करके हटी हाँ और सुबह की लाइट ऑफ सी और मैं अपने सिर नूं लगाया होया वा नींबू और चीनी मिक्स करके खुश्की की वजह तो। हुण लाइट आ गई है, हुण मैं जरा अपने घर के सारे काम कर लाँ क्योंकि तकरीबन 12:30 का टाइम हो गया है, लेकिन लाइट ना आने की वजह तो बहुत सारे काम रुक गए थे। हुण मैं काम करके फिर तुहानूं मिलदी हाँ। अभी दिन तो ना ध्यान नहीं सी दे होया, इन्हूं मैं साफ कर रही हूँ, सारे तेजाब पा दिता वा, हुण मैं इन्हूं अच्छी तरह रगड़ा। और अज सारे डीप क्लीन डे आ, तो इधर बेसन वगैरह नूं भी सारा तेजाब वगैरह पा के थोड़ी देर रेस्ट वास्ते रख दिता वा। तो नीचे भी अच्छी तरीके हम मैं जरा सफाई कर ला, फिर तुहानू बाद चो मिलती है। खिड़कियाँ और सारा खोल दिने, परदे वगैरह हटा दिने ताकि ना अच्छे तरीके दे नाल लग सके हवा। इग्नोर करने का नतीजा कितना कुछ खिड़की के पिछे पिया वा, सारा कुछ इनू हटा लेने इतों ताकि सारा ना अच्छी तरह क्लीन हो सके। क्लीन होने तो बाद यह वाला हिस्सा मैं बहुत ज़्यादा अच्छा लगता वा। टीवी लॉन्च भी ऑलमोस्ट हो गया, बिल्कुल साफ हो गया और गराज भी सारा बहुत अच्छे तरीके से क्लीन हो गया और मेरा बाथरूम भी बिल्कुल चमक गया वा। बहुत खुशी होंगी जो, और दरवाज़ा भी सारा साफ सुथरा हो गया। यह वाली चीज़ें नीचे पईयां सी एक्स्ट्रा इन्हों उपर लैके जांदियां, डस्टबिन भी मैं धो दी हूँ, इन्हों उपर जाके धुप्प च रख दी हाँ। अप्पू लैके आए हुए थे किन्नू, ये लैके उपर चलते हैं। चाय यमी लग रही है, लेकिन चीनी वाली चाय मैं नहीं पीनी हैगी। अच्छा जी, काम सारे खत्म हो गए तो हूँ कपड़े धोन लगी हाँ मैं, क्योंकि ज़्यादा जमा हो जाना फिर साढ़े घर जगह नहीं होंगी। रजा बहुत कपड़े बदलता है। अम्मी चाय रस खा रहे हैं। अम्मी प्लीज़ हाथ थोड़ा रखो, आपके लिए अच्छे नहीं है ये। इतने आए का हो रहे हैं मेदे दे आओ तो बिच चीनी है। अच्छा हूँ मैं लगी हाँ कपड़े धोन, पानी भर भर के मशीन च पौनी हाँ, उस तो बाद मशीन लाँदी हाँ। वैसे तो अज मौसम जोड़ा है ना मशीन वाला बिल्कुल नहीं है, लेकिन की करिए पैप ला लेना बड़ा सोना, पैप हूँ थले पिया वा ऐदे पा लेना मैं।
ਲਿਆ ਕਮਰੇ 'ਚ ਵਾਸ਼ਰੂਮ ਦੇ ਕੋਲ ਕਿਉਂਕਿ ਉੱਥੇ ਬਾਹਰ ਸੋਚਣੀ ਹੈ ਕੋਈ ਵੀ। ਸਫੇਦ ਸਫੇਦ ਜਿਹੜੇ ਕੱਪੜੇ ਆ ਨਾ ਉਹ ਪਾ ਲੈਂਦੀ ਹਾਂ ਵਿੱਚ, ਰਜ਼ਾ ਦੇ ਹੀ ਹੁੰਦੇ ਜ਼ਿਆਦਾ ਕੱਪੜੇ ਨਾ। ਅੱਛਾ ਜੀ, ਟਾਈਮ ਪੂਰਾ ਹੋ ਗਿਆ ਅਤੇ ਹੁਣ ਮੈਂ ਕੱਪੜੇ ਕੱਢ ਲੈਂਦੀ ਹਾਂ ਸਾਰੇ ਮਸ਼ੀਨ ਦੇ ਵਿੱਚੋਂ, ਅਗਲਾ ਪੂਰ ਪਾ ਦਊਂਗੀ ਵਿੱਚ। ਮਸ਼ੀਨ 'ਚੋਂ ਕੱਪੜੇ ਕੱਢੇ ਹੋਏ ਕੱਪੜੇ ਜਿਹੜੇ ਨਾ ਹੁਣ ਮੈਂ ਉਹਨਾਂ ਨੂੰ ਅੱਛੇ ਤਰੀਕੇ ਨਾਲ ਨਿਤਾੜ ਲਊਂਗੀ ਔਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਡਰਾਇਰ ਕਰਕੇ ਫੈਲਾ ਦਊਂਗੀ। ਸਾਰੇ ਕੱਪੜੇ ਇਸੇ ਤਰ੍ਹਾਂ ਹੀ ਧੋ ਲਊਂਗੀ। ਕੈਮਰਾ ਬੰਦ ਕਰਕੇ ਸਾਰੇ ਕੱਪੜੇ ਧੋਊਂਗੀ ਕਿਉਂਕਿ ਕੈਮਰਾ ਚੱਲਦੇ ਦੇ ਵਿੱਚ ਫਿਰ ਜ਼ਿਆਦਾ ਕੰਮ ਨਹੀਂ ਹੁੰਦਾ ਹੈ। ਅੱਛਾ ਜੀ, ਕੱਪੜੇ ਮੈਂ ਧੋ ਲਿਆ ਸਾਰੇ, ਜਿੱਥੇ ਜਿੱਥੇ ਜਗ੍ਹਾ ਮੈਨੂੰ ਮਿਲੀ ਨਾ ਮੈਂ ਉੱਥੇ ਉੱਥੇ ਸਾਰੇ ਫੈਲਾ ਦਿੱਤੇ। ਕੁਛ ਇੱਥੇ ਫੈਲਾਏ, ਕੁਛ ਇਹ ਵਾਲੀ ਬੜੀ ਬੈੱਡਸ਼ੀਟ ਸੀਗੀ ਇਹਨੂੰ ਜ਼ਿਆਦਾ ਜਗ੍ਹਾ ਚਾਹੀਦੀ ਸੀ ਇਸ ਕਰਕੇ ਮੈਂ ਇਹਨੂੰ ਇੱਥੇ ਫੈਲਾ ਦਿੱਤਾ। ਚਾਰਪਾਈਆਂ ਦੀਆਂ ਜਿਹੜੀਆਂ ਚਾਦਰਾਂ ਸੀਗੀਆਂ ਉਹ ਇੱਥੇ ਫੈਲਾ ਦਿੱਤੀਆਂ ਔਰ ਮਸ਼ੀਨਾਂ ਧੋ ਕੇ ਅੱਛੀ ਤਰ੍ਹਾਂ ਕੱਪੜਾ ਫੇਰ ਕੇ ਹੁਣ ਮੈਂ ਜ਼ਰਾ ਕੁ ਨਾ ਹਵਾ ਫੇਰਨੇ ਵਾਸਤੇ ਨਾ ਮੈਂ ਇਹਨਾਂ ਨੂੰ ਇੱਥੇ ਰੱਖ ਦਿੱਤਾ ਵਾ। ਬਹੁਤ ਅੱਛੇ ਤਰੀਕੇ ਨਾਲ ਸਾਫ਼ ਕੀਤੀਆਂ ਵਾ। ਚਾਰ ਤਕਰੀਬਨ 5 ਸਾਲ ਹੋ ਕੇ 6ਵਾਂ ਸਾਲ ਆ, ਲੇਕਿਨ ਹਲੇ ਵੀ ਇੱਦਾਂ ਹੀ ਆ ਜਿੱਦਾਂ ਨਿਊ ਹੁੰਦੀਆਂ ਕਿਉਂਕਿ ਧੋਣ ਤੋਂ ਬਾਅਦ ਨਾ ਬਹੁਤ ਅੱਛੇ ਤਰੀਕੇ ਨਾਲ ਇਹਨਾਂ ਦੀ ਸਫਾਈ ਕਰੀ ਦੀ ਆ। ਔਰ ਇਹ ਵਾਲਾ ਕਮਰਾ ਡਰਾਇਰ ਇੱਥੇ ਲਗਾਈ ਹੋਈ ਸੀ ਉਹਦਾ ਸਾਰਾ ਪਾਣੀ ਇੱਧਰ ਆ ਗਿਆ ਔਰ ਇਹਦੀ ਡਰੇਨ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ, ਸਾਰਾ ਗਿੱਲਾ ਹੋ ਗਿਆ ਸੀ, ਸਾਰਾ ਤਪੜੀਆਂ ਦੇ ਨਾਲ ਪਾਣੀ ਚੁੱਕਿਆ, ਬਹੁਤ ਥੱਕ ਗਈ ਹਾਂ। ਔਰ ਵਾਸ਼ਿੰਗ ਮਸ਼ੀਨਾਂ ਦਾ ਏਰੀਆ ਵੀ ਨਾਲ ਲੱਗਦਾ ਸਾਫ਼ ਕਰ ਦਿੱਤਾ, ਛੋਟੇ ਛੋਟੇ ਕੱਪੜੇ ਇੱਥੇ ਪਾ ਦਿੱਤੇ ਔਰ ਬੂਟ ਵੀ ਮੈਂ ਆਪਣੇ ਵਾਸ਼ ਕੀਤੇ ਔਰ ਡਰਾਇਰ ਕਰ ਲਏ ਆ ਇੱਥੇ ਮੈਂ ਰੱਖ ਦਿੱਤੇ। ਮੈਂ ਕਿਹਾ ਚੱਲ ਪੱਖਾ ਚੱਲਦਾ ਆ ਔਰ ਕੁਛ ਕੱਪੜੇ ਜਿਹੜੇ ਸੀਗੇ ਨਾ ਫਿਰ ਇੱਥੇ ਫੈਲਾ ਦਿੱਤੇ। ਬਸ ਇੱਦਾਂ ਹੀ ਜਿੱਥੇ ਜਿੱਥੇ ਜਗ੍ਹਾ ਮਿਲੀ ਨਾ ਉੱਥੇ ਉੱਥੇ ਹੀ ਸਾਰਾ ਕੁਛ ਨਾ ਸੈੱਟ ਕਰ ਦਿੱਤਾ ਵਾ। ਹੁਣ ਮੈਂ ਬਹੁਤ ਜ਼ਿਆਦਾ ਥੱਕ ਗਈ ਹਾਂ ਅਤੇ ਥੋੜ੍ਹੀ ਦੇਰ ਕਰਦੀ ਹਾਂ ਰੈਸਟ, ਫਿਰ ਤੁਹਾਨੂੰ ਮਿਲਦੀ ਹਾਂ। ਹਾਂਜੀ, ਔਰ ਨਾ ਮੈਂ ਨਾਲ ਲੱਗਦਾ ਆਪਣਾ ਸਿਰ ਵੀ ਧੋ ਲਿਆ ਕਿਉਂਕਿ ਸੁਬਾਹ ਦਾ ਨਿੰਬੂ ਔਰ ਚੀਨੀ ਲਗਾਇਆ ਹੋਇਆ ਸੀਗਾ। ਹੁਣ ਮੈਨੂੰ ਬਹੁਤ ਜ਼ਿਆਦਾ ਸਰਦੀ ਲੱਗ ਰਹੀ ਆ ਔਰ ਮੈਂ ਆਪਣੇ ਕੱਪੜੇ ਵਗੈਰਾ ਇਸਤਰੀ ਕਰਕੇ ਫਿਰ ਤੁਹਾਨੂੰ ਮਿਲਦੀ ਹਾਂ। ਅਤੇ ਮੈਂ ਆਪਣੇ ਪ੍ਰੈੱਸ ਕਰ ਲਿਆ ਔਰ ਇਹ ਵਾਲਾ ਜਿਹੜਾ ਕਲਰ ਆ ਨਾ ਮੇਰਾ ਫੇਵਰੇਟ ਆ, ਬਹੁਤ ਪਸੰਦ ਆ ਮੈਨੂੰ ਟੀ ਪਿੰਕ ਕਲਰ। ਔਰ ਮੇਰੇ ਆਪਣੇ ਕੱਪੜੇ ਸਾਰੇ ਭਿੱਜੇ ਪਏ ਆ, ਹੁਣ ਮੈਂ ਜਲਦੀ ਜਲਦੀ ਚੇਂਜ ਕਰ ਲਾਂ ਵਰਨਾ ਸਰਦੀ ਲੱਗ ਜਾਣੀ ਕਿਉਂਕਿ ਅੱਜ ਸੁਬਾਹ ਦੀ ਹੀ ਨਾ ਮੈਂ ਸਰਦੀ ਵਾਲੇ ਕੰਮ ਹੀ ਪਾਣੀ ਵਾਲੇ ਕੀਤੇ ਸਾਰੇ ਕੰਮ। ਅੱਛਾ ਜੀ, ਮੈਂ ਨਹਾ ਧੋ ਕੇ ਬਿਲਕੁਲ ਸਾਰੇ ਕੰਮ ਖਤਮ ਕਰਕੇ ਕੱਪੜੇ ਵੀ ਚੇਂਜ ਕਰ ਲਏ ਕਿਉਂਕਿ ਬਹੁਤ ਜ਼ਿਆਦਾ ਮੇਰੇ ਕੱਪੜੇ ਗਿੱਲੇ ਹੋ ਗਏ ਸੀਗੇ। ਇਹ ਵਾਲਾ ਸੂਟ ਜਿਹੜਾ ਨਾ ਮੇਰਾ ਫੇਵਰੇਟ ਆ, ਬਹੁਤ ਜ਼ਿਆਦਾ ਕੰਫਰਟੇਬਲ ਔਰ ਇਹਦਾ ਕਲਰ ਵੀ ਬਹੁਤ ਪਿਆਰਾ ਵਾ। ਅੱਛਾ, ਐਸੀ ਮੇਰੀ ਅੱਜ ਦੀ ਵੀਡੀਓ ਅਗਰ ਤੁਹਾਨੂੰ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਜਿਹੜਾ ਬੈੱਲ ਦਾ ਬਟਨ ਆ ਨਾ ਉਹਨੂੰ ਵੀ ਜ਼ਰੂਰ ਦਬਾ ਲਿਓ। ਸੁਬਾਹ ਦੇ ਪਾਣੀ ਵਾਲੇ ਹੀ ਸਾਰੇ ਕੰਮ ਕੀਤੇ ਆ ਔਰ ਮੈਨੂੰ ਪਤਾ ਹੈ ਕਿ ਹੁਣ ਅੱਜ ਮੈਨੂੰ ਸਰਦੀ ਲੱਗ ਜਾਣੀ ਆ। ਐਸੀ ਮੇਰੀ ਅੱਜ ਦੀ ਵੀਡੀਓ ਅਗਰ ਤੁਹਾਨੂੰ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਪਲੀਜ਼ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਆ। ਬਹੁਤ ਮਿਹਨਤ ਕਰਦੀ ਹਾਂ, ਇੱਕ ਤਾਂ ਡਬਲ ਹੋ ਜਾਂਦਾ ਕੰਮ ਕਿਉਂਕਿ ਕੰਮ ਕਰਦੇ ਨਾਲ ਵੀਡੀਓ ਬਣਾਉਣੀ ਇਹ ਵੀ ਬਹੁਤ ਮੁਸ਼ਕਿਲ ਕੰਮ ਆ ਔਰ ਦੂਸਰਾ ਮੇਰੀ ਹੈਲਪ ਕਰਵਾਉਣ ਵਾਲਾ ਵੀ ਕੋਈ ਨਹੀਂ ਹੁੰਦਾ, ਪੂਰਾ ਕੰਮ ਜਿਹੜਾ ਨਾ ਮੈਨੂੰ ਆਪ ਕਰਨਾ ਪੈਂਦਾ। ਅੱਜ ਪੂਰਾ ਘਰ ਡੀਪ ਕਲੀਨ ਕੀਤਾ, ਉਸ ਤੋਂ ਬਾਅਦ ਸਾਰੇ ਕੱਪੜੇ ਧੋਤੇ, ਸਾਰੇ ਕੰਮ ਜਿਹੜੇ ਖਤਮ ਕਰਕੇ ਹੁਣ ਤਕਰੀਬਨ ਟਾਈਮ ਹੋ ਗਿਆ ਵਾ 3 ਵਜੇ ਦਾ ਅਤੇ ਹੁਣ ਮੈਂ ਜਾ ਕੇ ਬਿਸਤਰੇ 'ਚ ਲੰਮੀ ਪੈਣ ਲੱਗੀ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਸਰਦੀ ਲੱਗ ਰਹੀ ਆ। ਖਾਣਾ ਵਗੈਰਾ ਸ਼ਾਮ ਦਾ ਹਲੇ ਬਣਾਉਣਾ ਵਾ, ਲੇਕਿਨ ਥੋੜ੍ਹੀ ਦੇਰ ਰੈਸਟ ਕਰਕੇ ਫਿਰ ਖਾਣਾ ਵਗੈਰਾ ਬਣਾਉਂਗੀ ਅਤੇ ਮੈਨੂੰ ਇਜਾਜ਼ਤ ਦਿਓ ਔਰ ਮੈਂ ਕੱਲ੍ਹ ਦੀ ਵੀਡੀਓ 'ਚ ਫਿਰ ਆਉਂਗੀ। ਅੱਲਾ ਹਾਫਿਜ਼।